चक्र चहन यर बरन जात हर पात निहन जह रूप रंग अर रेख पेख को कह न सकत कहे अचल मूर्त अनुपौ प्रकाश अमित तो एक जय कोट इंद्र इंद्राम साहे साहन गुण जय तिरपवन मही सुर नर सुर नेत नेत बन तिरण कहत तो सर्वनाम कथ कवन कर्म नाम वर्णत सुमत अस्किरपान खंडो खड़ग तबक तबर अरतीर सैफ सरोही सहथी जह हमारे पीर पीर तुही सहथी तुही तबर तरवार नाम तिहारो जो जपे सिंध पव पार काल तुही काली तुही तेगी आरती तुही निशानी जीत की आज तुही जग भी खड़ग केत मैं शरण तिहारी आप हाथ वैलिहो बारी सर्वठार मोह सहाई दुष्ट दोख ते लिहो बचाई नमस्कार श्री खड्ग को करो सुहित चित लाय पूर्ण करो ग्रंथ हे तुम करो सहाय मुकुचर शास्त्र खट पिंग गिरन चढ़ जाय अंध लख बगरो सुने जाओ काल कृपा कराय कहां बुद्ध प्रव तुष्हवारी वर्ण सके महिमा जो तिहारी हम न सकत कर सिफत तुम्हारी आप ले हो तुम कथा सुधारी हम न सकत कर सिफत तुम्हारी आप ले हो तुम कथा सुधार वाहे गुरु साहिब जियो कबित प्रसाद काम को निंदा खैर खूबी को दिहंदा गज गाजी को गजिंदा सुख निंदा कै बताइए चाम के चलिंदा काओ काम ते बचिंदा
शत्र शौनी के शिलिंदा सो देहंदा का मनाईया जार को देहंदा जान मान को जनिंदा जोत जेब को गजिंदा जान मान जान गाईया दुख के दलिंदा दीन दानस देहंदा दुख द्रुजन दिलंदा त्याए दूजो कौन त्याईये कबित प्रसाद काम को कुनिंदा खैर खूबी को दिहंदा वाहिगुरु जी का खालसा वाहिगुरु जी की फतेह। परम सत्कार योग गुरु खालसा सरसंग जी गुरु महाराज जी की अपारी बख्शिश रहमत दा सदका अमृत वेले तो दीवान सजरे है प्रकाश सेवा तो उपरंत गुरबाणी दे पाठ शहीदां दे सरताज गुरु अर्जन देव महाराज जी का शहीदी गुरपुरब नूं सन्मुख समुख रखदिआं होइआं जो प्रारंभ होया होया है उस विचों ही ग्रंथी सेवान की रचना राही पाठ हो रहा सी। गुरु गोबिंद सिंह साहब महाराज जी की पितृबाणी भी विचार प्रारंभ हुई हुई है जो आपां संगत रूप में जुड़ के कुछ समा करदे हां अते लहा लैंदे हां। शहीदी गुरपुरब के संबंध में अखंड पाठ के समाप्ति तो उपरंत आपां विचारां करांगे जो ये लड़ीवार रूप कथा व्याख्या विचार चल रही है उस तो अगे आपां अज प्रारंभ कर रहे हां। गुरु गोबिंद सिंह साहब महाराज जी ने वीर रसी बाणी उचारण तो उपरंत जिस बाणी विच वो ज्ञान शुरू वाहिगुरु का विशेष करके बोध किया है विशेष करके ज्ञान शुरू का ज्ञान बख्शिया है वो ज्ञान शुरू कौन है अकाल पुरख वाहिगुरु परमेश्वर है उसे दी आप जी ने ज्ञान बख्शिया। इस बाणी द्वारा इसका सिरलेख भी ज्ञान प्रोर ग्रंथ लिखी अते रखिया है वो ग्रंथ असी लिख रहे हां जिदे विच जो ज्ञान स्वरूप वाहिगुरु परमेश्वर है उहदा पर विशेष करके बोध है विशेष करके ज्ञान है विशेष करके बोध समझ है। वे कई रोज तो वाहिगुरु का जरा ज्ञान का ज्ञान है ज्ञान स्वरूप का प्रबोध है वो चलिया होया है। जरा वाहिगुरु परमेश्वर कैसा है वो खोल खोल के ओदा ज्ञान है। कल दे दीवान विच कवित छंद विच गुरु गोबिंद सिंह साहब महाराज जी ने वाहिगुरु का ज्ञान बख्शिया है वो ऐसा है वो कवित छंद प्रारंभ किते अज भी अगली जड़ी बाणी है कवित छंद विच ही आ रही है। और सारियां जिहड़ियां पौड़ियां एक ज्ञान प्रोर ग्रंथ दियां कल दे दीवान विच 43 हो गईयां सी
ਜਿਹੜੇ ਕਵਿਤ ਛੰਦ ਹੈ ਇਹਦੇ ਜਿਹੜੀ ਬਾਣੀ ਵਿਚਾਰੀ ਇਹਦੀਆਂ ਚਾਰ ਕਪੌੜੀਆਂ ਪੂਰੀਆਂ ਹੋਈਆਂ ਸਨ। 47ਵੀਂ ਪੌੜੀ ਤੇ 5ਵਾਂ ਕਵਿਤ ਛੰਦ ਪ੍ਰਾਰੰਭ ਹੋ ਰਿਹਾ ਹੈ। ਕਵਿਤ ਛੰਦ ਵਿੱਚ ਗਿਆਨ ਸਰੂਪ ਦਾ ਜਿਹੜਾ ਗਿਆਨ ਹੈ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਰ ਰਹੇ ਹਨ, ਉਹ ਆਪਣੇ ਮੁਖਾਰਬਿੰਦ ਵਿੱਚੋਂ ਕਵਿਤ ਛੰਦ ਵਿੱਚ ਕੀ ਕਹਿ ਰਹੇ ਹੈ ਉਹ ਆਪਾਂ ਮਨ ਲਾ ਕੇ ਸੁਣੀਏ ਜੀ। ਕਾਮ ਕੋ ਕੁਨਿੰਦਾ ਕੈ ਖੈਰ ਖੂਬੀ ਕੋ ਦੇਹੰਦਾ। ਮਹਾਰਾਜ ਕਹਿੰਦੇ ਹੈ ਖਾਲਸਾ ਜੀ, ਜਿਹੜਾ ਵਾਹਿਗੁਰੂ ਪਰਮੇਸ਼ਰ ਐਸਾ ਹੈ ਉਹ ਭਗਤਾਂ ਦੀਆਂ ਗੁਰਮੁਖਾਂ ਦੀਆਂ ਭਗਤੀ ਕਰਨ ਵਾਲਿਆਂ ਦੀਆਂ ਜਿਹੜੀਆਂ ਕਾਮਨਾ ਹੈ ਉਹਨਾਂ ਨੂੰ ਕੁਨਿੰਦਾ ਕੇ ਪੂਰੀਆਂ ਕਰ ਦੇਣ ਵਾਲਾ ਹੈ। ਜੋ ਜੋ ਕਹਿ ਠਾਕਰ ਪੈ ਸੁਣੀ ਤਤਕਾਲ ਹੋਏ ਆਵੇ। ਨਾਨਕ ਦਾਸ ਮੁਕਤੇ ਜੋ ਬੋਲਿਆ ਹੋ ਸੱਚ ਹੋਵੇ। ਜੋ ਭਗਤ ਮੁਖਾ ਜੀ ਬੋਲਦੇ ਸੇ ਬਚਨ ਹੋ ਬੰਦੇ, ਜੋ ਮੁਖੋਂ ਕੋਈ ਕਹਿੰਦੇ ਹੈ ਉਹ ਕੋਈ ਕਾਮਨਾ ਰੱਖ ਕੇ ਖਾਸ ਰੱਖ ਕੇ ਪਰਮੇਸ਼ਰ ਉਸੇ ਵੇਲੇ ਪੂਰੀ ਕਰ ਲੈ। ਇਹ ਵਾਹਿਗੁਰੂ ਦੀ ਭਗਤੀ ਕਰਨ ਦਾ ਪ੍ਰਤਾਪ ਹੈ। ਜੋ ਕਾਮਨਾ ਕਰਦੇ, ਜੋ ਖਾਸ ਕਰਦੇ, ਜੋ ਇੱਛਾ ਕਰਦੇ ਉਹਨੂੰ ਉਹੀ ਪੂਰੀ ਕਰ ਲੈ। ਜਿਹੜੇ ਪਰਮੇਸ਼ਰ ਦੇ ਭਗਤ ਹੈ, ਜਿਵੇਂ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਮਾੜੀਆਂ ਕਾਮਨਾ ਵੀ ਮਾੜੀਆਂ ਖਾਹਿਸ਼ਾਂ ਵੀ ਕਰਦੇ, ਉਹ ਨਹੀਂ ਕਰਦੇ। ਇਹ ਚੰਗੀਆਂ ਕਰਦੇ, ਇਸ ਕਰਕੇ ਉਹ ਫਿਰ ਚੰਗੀਆਂ ਪਰਮੇਸ਼ਰ ਉਹਨਾਂ ਦੀਆਂ ਪੂਰੀਆਂ ਕਰੀ ਜਾਂਦਾ ਹੈ। ਸਾਡਾ ਜਿਹੜਾ ਸੁਭਾਅ, ਸਾਡੀ ਜਿਹੜੀ ਬਾਦੀ ਹੈ ਬੜੀ ਭੈੜੀ ਹੈ। ਅਸੀਂ ਕਦੇ ਕਦੇ ਭਾਵੇਂ ਕੋਈ ਚੰਗੀ ਕਾਮਨਾ ਕਰੀਏ, ਨਹੀਂ ਤਾਂ ਸਾਡਾ ਜਿਹੜਾ ਮਨ ਹੈ ਬਸ ਮਾੜੀਆਂ ਖਾਹਿਸ਼ਾਂ, ਮਾੜੀਆਂ ਇੱਛਾ, ਮਾੜੇ ਫੁਰਨੇ। ਉਹ ਗੁਰੂ ਕਲਗੀਧਰ ਜੀ ਕਹਿੰਦੇ ਉਹ ਪਰਮੇਸ਼ਰ ਐਸਾ ਮਹਾਨ ਹੈ, ਕਾਮ ਕੋ ਕੁਨਿੰਦਾ, ਆਪਣੇ ਪਿਆਰਿਆਂ ਦੀਆਂ ਆਪਣੀਆਂ ਕਾਮ ਗੁਰਸਿੱਖਾਂ ਭਗਤਾਂ ਦੀਆਂ ਕਾਮਨਾ ਨੂੰ ਪੂਰੀਆਂ ਕਰਨ ਵਾਲਾ ਹੈ। ਖੈਰ ਖੂਬੀ ਕੋ ਦੇਹੰਦਾ। ਫਿਰ ਜਿਹੜੇ ਭਗਤੀ ਕਰਨ ਵਾਲੇ ਭਗਤ ਹੈ ਉਹਨਾਂ ਨੂੰ ਖੈਰ ਦੇਹੰਦਾ ਵੀ ਹੈ ਤੇ ਖੂਬੀ ਕੋ ਵੀ ਦੇਹੰਦਾ ਹੈ। ਖੈਰ ਨੂੰ ਸੁੱਖ ਦਾ ਹੁੰਦਾ ਹੈ, ਜਿੱਥੇ ਉਹਨਾਂ ਦੀਆਂ ਕਾਮਨਾ ਪੂਰੀਆਂ ਕਰਨ ਵਾਲਾ ਉੱਥੇ ਉਹਨਾਂ ਨੂੰ ਸੁੱਖ ਵੀ ਦੇਣ ਵਾਲਾ ਹੈ। ਆਪਣੇ ਸਰੂਪ ਦੀ ਪ੍ਰਾਪਤੀ ਦਾ ਸੁੱਖ ਬਖਸ਼ਦਾ, ਫਿਰ ਨਾਲ ਖੂਬੀ ਨਾਲ ਵਡਿਆਈ ਦਾ ਹੈ, ਵਡਿਆਈ ਵੀ ਦੇਣ ਵਾਲਾ ਹੈ। ਹਰ ਯੁਗ ਯੁਗ ਭਗਤ ਪਾਇਆ ਪੈਜ ਰੱਖਦਾ ਆਇਆ, ਰਾਮ ਰਾਜੇ ਹਰ ਨਾਖ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿਦਕਾ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਾਂ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਇਹਨੇ ਜਿੰਨਾ ਚਿਰ ਭਗਤ ਸੀ ਉਦੋਂ ਹੀ ਉਹਨਾਂ ਨੂੰ ਵਡਿਆਈ ਦਿੰਦਾ ਸੀ, ਖੁਸ਼ ਬਖਸ਼ਦਾ ਸੀ, ਹੁਣ ਵੀ ਉਹਨਾਂ ਨੂੰ ਵਡਿਆਈ ਦੇ ਰਿਹਾ। ਜਿਹੜੇ ਉਹ ਪ੍ਰਵਾਨ ਹੋ ਗਏ ਭਗਤ, ਉਹਨਾਂ ਦੀ ਹੁਣ ਵੀ ਵਡਿਆਈ ਹੈ। ਆ ਸਾਲ ਤੋਂ ਬਾਅਦ ਤਾਂ ਫਿਰ ਉਹਨਾਂ ਦੇ ਸੰਬੰਧ ਵਿੱਚ ਬੇਅੰਤ ਬੇਅੰਤ ਲੋਕ ਉਹਨਾਂ ਦੀ ਵਡਿਆਈ ਕਰਦੇ, ਢਾਡੀ ਸਾਹਿਬਾਨ ਵੀ, ਰਾਗੀ ਵੀ, ਕਥਾਵਾਚਕ ਵੀ, ਕਬੀਰ ਸਾਹਿਬ ਜੀ ਇਹੋ ਜਿਹੇ ਹੋਏ ਆ, ਭਗਤੀ ਕਰਨ ਵਾਲੇ ਰਵਿਦਾਸ ਜੀ ਐਸੇ ਹੋਏ ਆ, ਨਾਮਦੇਵ ਜੀ ਇਹੋ ਜਿਹੇ ਹੋਏ ਹੈ। ਇਸ ਤਰ੍ਹਾਂ ਆਪਣੇ ਭਗਤਾਂ ਨੂੰ ਉਹ ਵਡਿਆਈ ਵੀ ਬਖਸ਼ਦਾ ਹੈ, ਵਠਿਆਈਆਂ ਦਿੰਦਾ ਹੈ। ਖੈਰ ਖੂਬੀ ਕੋ ਦਿੰਦਾ, ਜਿਹੜਾ ਆਤਮਕ ਸੁੱਖ ਹੈ ਉਹ ਵੀ ਦਿੰਦਾ ਆਪਣੇ ਪਿਆਰਿਆਂ ਨੂੰ, ਤੇ ਸਭ ਤੋਂ ਜਿਹੜੀ ਸਦਾ ਰਹਿਣ ਵਾਲੀ ਹੈ ਆਪਣੀ ਪ੍ਰਾਪਤੀ ਦੀ ਵਡਿਆਈ ਵੀ ਉਹ ਵੀ ਦਿੰਦਾ ਹੈ। ਗਜ ਗਾਜੀ ਕੋ ਗਜਿੰਦਾ ਸੋ ਕੁਨਿੰਦਾ ਕੈ ਬਤਾਈ ਹੈ। ਜਿਹੜੇ ਗਾਜੀ ਕੀ ਹਾਥੀ ਵਰਗੇ ਮਹਾਨ ਬਣੇ ਬੈਠੇ ਹੈ, ਤੇ ਗਾਜੀ ਜਿਹੜੇ ਆਪਣੇ ਆਪ ਨੂੰ ਬੜੇ ਜਰਨੈਲ ਸਮਝਦੇ ਹੈ,
ਇਉਂ ਗਾਜ਼ੀਆਂ ਨੂੰ ਵੀ ਹਾਥੀਆਂ ਵਰਗੇ ਬਹਾਨ ਮੋਟਿਆਂ ਤਾਜਿਆਂ ਨੂੰ ਬਲੀਆਂ ਨੂੰ ਅੱਗਿਆ ਸਰਦੈਨ ਸੀ ਉਹਦਾ ਅੱਗੇ ਪੁੱਤਰ ਇੱਕ ਉਹ ਗਜ ਹੋਇਆ ਹੈ ਗਿਆਸਰ ਇਸ ਨੂੰ ਸ਼ਿਵਜੀ ਨੇ ਮਾਰਿਆ ਸੀ ਜਿਹੜਾ ਹਾਥੀ ਵਰਗਾ ਦੈਂਤ ਜਿਹੜਾ ਗਾਜੀ ਹੈ ਜਰਨੈਲ ਬਣਿਆ ਹੋਇਆ ਕਮਾਂਡਰ ਬਣਿਆ ਇਹੋ ਜਿਹੇ ਕਮਾਂਡਰਾਂ ਨੂੰ ਹਾਥੀ ਵਰਗੇ ਬਲਵਾਨਾਂ ਨੂੰ ਵੀ ਜਿੰਦਾ ਕੀ ਉਹ ਗਜਾਉਣ ਵਾਲਾ ਵੀ ਹੈ ਗਰਜਾਉਣ ਵਾਲਾ ਵੀ ਹੈ ਤੇ ਗਾਲਣ ਵਾਲਾ ਵੀ ਹੈ ਸੁੱਖ ਨਿੰਦਾ ਕਹਿ ਬਤਾਈ ਹੈ ਤੇ ਉਹਨਾਂ ਨੂੰ ਕਵਿੰਦਾ ਕੀ ਇਹ ਕਰਨ ਵਾਲਾ ਵੀ ਕਹੀਦਾ ਹੈ ਦੱਸੀਦਾ ਹੈ ਉਹਨਾਂ ਨੂੰ ਪੈਦਾ ਕਰਨ ਵਾਲਾ ਵੀ ਹੈ ਤੇ ਉਹਨਾਂ ਨੂੰ ਨਾਸ਼ ਕਰਨ ਵਾਲਾ ਵੀ ਉਹੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਭਾਈ ਐਸਾ ਹੈ ਚਾਮ ਕੇ ਚਲਿੰਦਾ ਘਾਉ ਘਾਮ ਕੇ ਬਚਿੰਦਾ ਇਹ ਦੁਸ਼ਟਾਂ ਦੈਤਾਂ ਨੂੰ ਹੰਕਾਰੀਆਂ ਨੂੰ ਨਾਸ਼ ਕਰਨ ਵਾਸਤੇ ਉਹ ਚਾਮ ਨੂੰ ਧਨਕਦਾ ਹੈ ਧਨਕ ਨੂੰ ਵੀ ਚਲਾਉਣ ਵਾਲਾ ਹੈ ਧਨਕ ਤੇ ਤੀਰ ਵੀ ਫੜ ਲੈਂਦਾ ਉਹ ਦੁਸ਼ਟਾਂ ਨੂੰ ਨਾਸ਼ ਕਰਕੇ ਪਹਿਲਾਂ ਉਹਨਾਂ ਨੂੰ ਪੈਦਾ ਕਰਦਾ ਜਦੋਂ ਆਪਣੇ ਪਿਆਰਿਆਂ ਨੂੰ ਦੁੱਖ ਦਿੰਦੇ ਹੈ ਫਿਰ ਉਹਨੂੰ ਧਨਕ ਚਲਾ ਦਿੰਦਾ ਲਪੇਟ ਦਿੰਦਾ ਹੈ ਦੁਸ਼ਟਾਂ ਦੁਖੀਆਂ ਦੇ ਨਾਸ਼ ਕਰਨ ਲਈ ਉਹ ਧਨਕ ਨੂੰ ਵੀ ਚਲੰਦਾ ਚਲਾਉਣ ਵਾਲਾ ਹੈ ਇਸੇ ਤਰ੍ਹਾਂ ਜਿਹੜੇ ਕੋਈ ਦੁਸ਼ਟ ਆਪਣੇ ਚਲਾਉਂਦੇ ਨਾ ਧਨਕ ਉਹਨਾਂ ਦੇ ਘਾਉ ਕੀ ਜਿਹੜੇ ਫੱਟ ਹੈ ਜ਼ਖਮ ਹੈ ਉਹ ਤੋਂ ਬਚਿੰਦਾ ਬਚਾਉਣ ਵਾਲਾ ਵੀ ਹੈ ਸਤਰਾ ਨੇ ਕਿਸ ਚਲਾਵਤ ਕਾਵਤ ਤਨ ਏਕ ਨਾ ਲਾਗਨ ਪਾਵੈ ਇਹ ਗੁਰੂ ਕਲਗੀਧਰ ਜੀ ਨੇ ਕਿਹਾ ਨਾ ਵੀ ਅਕਾਲ ਪੁਰਖ ਸਾਡਾ ਵਾਹਿਗੁਰੂ ਇਹੋ ਜਿਹਾ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਪਹੁੰਚ ਬਚਾਵੈ ਸਤਰਾ ਨੇ ਚਲਾਵਤ ਕਾਵਤ ਤਨ ਏਕ ਨਾ ਲਾਗਨ ਪਾਵਤ ਰਾਖਤ ਹੈ ਆਪਣੋ ਕਰ ਦੈ ਕਰ ਪਾਵ ਸਮੂਹ ਨਾ ਪੇਟ ਨਾ ਪਾਵੈ ਔਰ ਕੀ ਬਾਤ ਕਹਾਂ ਕਹਿ ਤੋ ਸੋ ਪੇਟ ਹੀ ਕੇ ਪਟ ਬੀਜ ਬਚਾਵੈ ਪੇੜ ਦੇ ਪਰਦੇ ਵਿੱਚ ਜਿਹੜਾ ਬੱਚਾ ਬੈਠਾ ਉਹਨੂੰ ਵੀ ਬਚਾਉਂਦਾ ਉਹ ਇਹੋ ਜਿਹਾ ਉਹ ਜਿਹੜੇ ਕੋਈ ਧਨਕ ਦੇ ਚੱਲੇ ਹੋਏ ਦੁਸ਼ਟਾਂ ਵੱਲੋਂ ਤੀਰ ਹਨ ਉਹਨਾਂ ਦੇ ਜਿਹੜੇ ਕੋਈ ਘਾਉ ਫੱਟ ਹਨ ਉਹਨਾਂ ਤੋਂ ਵੀ ਬਚਾਉਂਦਾ ਹੈ ਤੇ ਕਾਮ ਨੂੰ ਧੁੱਪ ਦਾ ਤਪਸ਼ ਦਾ ਦੁੱਖ ਦਾ ਹੁੰਦਾ ਹੈ ਦੁੱਖਾਂ ਤੋਂ ਵੀ ਬਚਾਉਣ ਵਾਲਾ ਹੈ ਫੱਟਾਂ ਤੋਂ ਵੀ ਬਚਾਉਣ ਵਾਲਾ ਹੈ ਛਤਰ ਛਾਉਣੀ ਕੇ ਛਲਿੰਦਾ ਸੋ ਦੇਹੰਦਾ ਕੈ ਮਨਾਈ ਹੈ ਧਰਤੀ ਤੇ ਜਿਹੜੇ ਕੋਈ ਛਤਰ ਧਾਰੀ ਰਾਜੇ ਹੈ ਛਤਰ ਸ਼ੈਨੀ ਕੋ ਛਲਿੰਦਾ ਛਤਰ ਸ਼ੈਨੀ ਕੇ ਹੈ ਛਤਰ ਛਾਉਣੀ ਸ਼ੈਨੀ ਮੇਰੇ ਕੋਲ ਵੇਖ ਲਈ ਸ਼ੁਰੂ ਤੇ ਹੈ ਤਾਂ ਵੀ ਸ਼ਾਨੀ ਦਾ ਅਰਥ ਧਰਤੀ ਹੈ ਉਹ ਸ਼ੈਨੀ ਵੀ ਅਰਥ ਧਰਤੀ ਆਉਂਦਾ ਹੈ ਉਹ ਸਰੂਪ ਦੇ ਦੇਖ ਲਈ ਜਿਹੜੇ ਕੋਈ ਛਤਰਧਾਰੀ ਸ਼ਾਨੀ ਧਰਤੀ ਦੇ ਹਨ ਉਹਨਾਂ ਨੂੰ ਕਹਿੰਦੇ ਛਲਿੰਦਾ ਕੀ ਉਹ ਛਲ ਲੈਣ ਵਾਲਾ ਹੈ ਧਰਤੀ ਦੇ ਛਤਰਧਾਰੀਆਂ ਨੂੰ ਕੋਈ ਨਾ ਕੋਈ ਢੰਗ ਤਰੀਕਾ ਵਰਤੇ ਛਲ ਲੈਣ ਵਾਲਾ ਹੈ ਛਲ ਲੈਣ ਵਾਲਾ ਧਰਤੀ ਦਾ ਜਿਹੜਾ ਕੋਈ ਰਾਜ ਭਾਗ ਹੈ ਉਹ ਖੋਹ ਲੈਣ ਵਾਲਾ ਹੈ ਇਸ ਤਰ੍ਹਾਂ ਉਹ ਛਲਣ ਵਾਲਾ ਵੀ ਹੈ ਦੇਹਿੰਦਾ ਕੈ ਬਣਾਈ ਹੈ ਇਹ ਧਰਤੀ ਦਾ ਰਾਜ ਭਾਗ ਦੇਣ ਵਾਲਾ ਵੀ ਮੰਨੀ ਰਹਿ ਜਿੱਥੇ ਧਰਤੀ ਤੇ ਜਿਹੜੇ ਛਤਰਧਾਰੀ ਰਾਜੇ ਉਹਨਾਂ ਨੂੰ ਛੱਲ ਲੈਣ ਵਾਲਾ ਉਹਨਾਂ ਤੋਂ ਰਾਜ ਭਾਗ ਖੋਹ ਲੈਣਾ ਬਸ ਸਮਝੋ ਛੱਲ ਲਿਆ ਉਹਨਾਂ ਨੂੰ ਤੇ ਧਰਤੀ ਦਾ ਰਾਜ ਭਾਗ ਦੇਣ ਵਾਲਾ ਵੀ ਉਹ ਮੰਨੀ ਦਾ ਹੈ ਜਾਰ ਕੋ ਦੇਹੰਦਾ ਜਾਨ ਮਾਨ ਕੋ ਜਨਿੰਦਾ ਫਿਰ ਪਰਮੇਸ਼ੁਰ ਜਰਨੋ ਸੋਨੇ ਚਾਂਦੀ ਦਾ ਸੋਨੇ ਚਾਂਦੀ ਨੂੰ ਵੀ ਉਹ ਦੇਣ ਵਾਲਾ ਹੈ ਜਿਹੜਾ ਜਰਨ ਧੰਦਾ ਹੁੰਦਾ ਤੁਹਾਨੂੰ ਦੇਣ ਵਾਲਾ ਹੈ ਯਾਨੀ ਖੁੱਲੇ ਗਪਸ਼ੇ ਮਾਇਆ ਦੇ ਬਖਸ਼ਣ ਵਾਲਾ ਹੈ
ਜਾਨ ਮਾਨ ਕੋ ਜਿਨਿੰਦਾ, ਜਿਹੜੇ ਜਾਨ ਵਾਲੇ ਹਨ ਜਿਨ੍ਹਾਂ ਦੇ ਅੰਦਰ ਜਿੰਦ ਜਾਨ, ਉਹਨਾਂ ਨੂੰ ਜਿੰਦਾ ਕੀ ਹੈ, ਜਨਣ ਵਾਲਾ ਵੀ ਪੈਦਾ ਕਰਨ ਵਾਲਾ ਵੀ ਹੈ, ਤੇ ਜਿਹੜੇ ਜਿੰਦ ਜਾਨ ਵਾਲੇ ਉਹਨਾਂ ਨੂੰ ਜਿਨਿੰਦਾ ਵੀ ਜਿਨ੍ਹਾਂ ਕੀ ਜਾਨਣ ਵਾਲਾ ਵੀ ਹੈ। ਪਹਿਲਾਂ ਪੈਦਾ ਕਰਨ ਵਾਲਾ, ਫਿਰ ਜੋ ਕੁਛ ਜਿੰਦ ਜਾਨ ਵਾਲੇ ਕਰਦੇ ਆ ਉਹਨੂੰ ਉਹ ਜਾਣਦਾ ਹੈ ਵੀ ਆਹ ਕੁਛ ਕਰਦੇ ਹੈ। ਇਹ ਜਿੰਦ ਜਾਨ ਵਾਲੇ ਕਈ ਵਾਰੀ ਮੁਕਰ ਪੈਂਦੇ ਵੀ ਅਸੀਂ ਤਾਂ ਕੀਤਾ ਹੀ ਨਹੀਂ, ਫਿਰ ਉਹਦੇ ਇਹੋ ਜਿਹੇ ਬਣਾਏ ਹੋਏ ਹੈ। ਜਿਵੇਂ ਇੱਧਰ ਵੀ ਝੂਠੀ ਸਰਕਾਰ ਦੇ ਹੈਗੇ ਨਾ, ਉਹ ਜਦੋਂ ਪਟਾ ਜਿਹਾ ਚਲਾਉਂਦੇ ਝੱਟ ਫੁੱਟ ਫੁੱਟ ਬੋਲ, ਉਹਨੂੰ ਲਿਖਿਆ ਹੁੰਦਾ ਕਹਿੰਦਾ ਤੂੰ ਨਾ ਬੋਲੀ ਮੈਂ ਬੁਲਾਊਂ, ਆਪ ਜੀ ਕਹਿੰਦਾ ਜੀ ਇਸ ਤਰ੍ਹਾਂ ਉਹਨੇ ਪਰਮੇਸ਼ਰ ਨੇ ਆਪਣੇ ਰੱਖੇ ਹੋਏ ਹਨ। ਜੀ ਦੇਵ ਜੋ ਕੁਛ ਕਰਦਾ ਉਹਨੂੰ ਪਹਿਲਾਂ ਜਾਣਦਾ ਵੀ, ਜਨਾਉਣ ਵਾਲਾ ਵੀ ਹੈ ਵੀ ਤੂੰ ਆਹ ਕੁਛ ਕਰਿਆ ਹੈ। ਕਿੱਥੇ ਲੈ ਲੈ ਮੁਕਰ ਪਾਏ, ਕਈ ਵਾਰ ਮੁਕਰ ਪੈਂਦੇ ਆ ਖਾ ਪੀ ਕੇ, ਉਹ ਫਿਰ ਜਨਾਉਣ ਵਾਲਾ ਵੀ ਹੈ ਵੀ ਤੂੰ ਆਹ ਕੁਛ ਕਰਿਆ। ਹਿੱਸਾ ਜਾਨ ਮਾਨ ਕੋ ਜਨਿੰਦਾ, ਜਾਨ ਵਾਲਿਆਂ ਦੀ ਉਹ ਜਾਣਨ ਵਾਲਾ ਵੀ, ਉਹਨਾਂ ਨੂੰ ਪੈਦਾ ਕਰਨ ਵਾਲਾ ਵੀ ਹੈ। ਜੋਤ ਜੀਵ ਕੋ ਗਜਿੰਦਾ, ਜੋਤ ਜੀਵ ਕੋ ਗਜਿੰਦਾ, ਜਾਨ ਮਾਨ ਜਾਨ ਗਾਈ ਹੈ। ਜੋਤ ਨੂੰ ਪ੍ਰਕਾਸ਼ ਨੂੰ ਵੀ ਗਜਿੰਦਾ ਕੀ ਉਹ ਚੁਣਨ ਵਾਲਾ ਹੈ, ਤੇ ਜੀਵ ਨੂੰ ਸੁਭਾ ਨੂੰ ਵੀ ਉਹ ਚੁਣਨ ਵਾਲਾ ਹੈ। ਪ੍ਰਕਾਸ਼ ਤੇ ਜਿੱਥੇ ਹੈ ਸੁਭ ਉਹਨੂੰ ਚੁਣਨ ਵਾਲਾ ਹੈ, ਹੋਰ ਵੱਖਰੇ ਕਰਕੇ ਦਿਖਾਉਣ ਵਾਲਾ ਹੈ ਵੀ ਇਹ ਮਨੁੱਖ ਸੁਭਾ ਸਹਿਤ ਹੈ, ਇਹ ਅਦਵੈਤਾ ਨੂੰ ਜੋ ਦੀ ਪ੍ਰਾਪਤੀ ਵਾਲੇ ਹੈ ਭਗਵਤ ਹੈ। ਸਮੈ ਜੋਰ ਜੋਤ ਹੈ ਸੋਏ ਤਿਸਕਾ ਸਮੈ ਛਕਣ ਹੋਏ, ਪਰ ਗੁਰਸਾਖੀ ਜੋਤ ਪ੍ਰਗਟ ਹੋਏ, ਜਿਹੜੀ ਇਸ ਤਰ੍ਹਾਂ ਦੀ ਅਦਵੈਤਾ ਨਦ ਜੋਤ ਹੈ। ਬਾਕੀ ਪਰਤਕ ਯੋਗ ਤਾਂ ਸਾਰਿਆਂ ਦੇ ਅੰਦਰ ਹੀ ਹੈ ਨਾ, ਵੱਖਰਿਆਂ ਵੱਖਰਿਆਂ ਸਾਰਿਆਂ ਦੇ ਅੰਦਰ ਜੋਰ ਜਗ ਰਹੀ ਇੱਕ ਉਹ ਜੋਤ ਹੈ। ਜਦੋਂ ਜਗ ਪੈਂਦੀ ਹੈ ਫਿਰ ਸਾਰੇ ਉਹੀ ਦਿਖਦਾ ਹੈ, ਜਦੋਂ ਜਗ ਪੈਂਦਾ ਫਿਰ ਉਦੋਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਹ ਜੋਤ ਭਾਈ ਘਨੰਕਿਆ ਦੇ ਅੰਦਰ ਜਗ ਪਈ ਸੀ, ਸਾਰੇ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨ ਕਰਦਾ ਸੀ, ਕਹਿੰਦੇ ਮਾਰੇ ਮੈਂ ਤਾਂ ਤੁਹਾਡੇ ਮੂੰਹ ਵਿੱਚ ਚੱਲ ਵਿੱਚ ਪਾਉਣਾ ਹਾਂ, ਮੈਨੂੰ ਤਾਂ ਤੁਸੀਂ ਦਿਨੇ ਉਧਰ ਵੀ ਇਹ ਅਸਲ ਸੀ ਲੈ, ਇਧਰ ਵੀ ਆਪਣੇ ਪਿਆਰਿਆਂ ਵਿੱਚ ਤੁਸੀਂ ਬੈਠੇ ਹੋ। ਇਹੋ ਜਿਹੀ ਜਿਹੜੀ ਜੋਤ ਹੈ ਉਹਨੂੰ ਜਗਾਉਣ ਵਾਲਾ, ਚੁਣ ਕੇ ਬਖਸ਼ਣ ਵਾਲਾ, ਸੋਭਾ ਨੂੰ ਵੀ ਚੁਣ ਕੇ ਦੇਣ ਵਾਲਾ ਹੈ। ਜਾਨ ਮਾਨ ਜਾਨ ਗਾਈ ਹੈ। ਹਾਂ, ਜਾਨ ਮਾਨ ਜਾਨ ਗਾਈ ਹੈ, ਜਿਹੜੇ ਗਿਆਨਵਾਨ ਹਨ ਉਸ ਨੂੰ ਜਾਣਨ ਵਾਲਿਆ ਗਾਈਏ ਵੀ ਕਹਿੰਦੇ ਹਨ ਵੀ ਪਰਮੇਸ਼ਰ ਜਿਹੜਾ ਹੈ ਵੀ ਉਹ ਬੜਾ ਗਿਆਨਵਾਨ ਹੈ। ਇਸ ਤਰ੍ਹਾਂ ਜਿਹੜੇ ਗਿਆਨਵਾਨ ਉਸ ਨੂੰ ਜਾਣਨੇ ਵਾਲੇ ਕਹਿੰਦੇ ਹਨ, ਜਾਂ ਜਾਨ ਮਾਨ ਜਾਨ ਗਾਈਏ, ਜਿਹੜੇ ਗਿਆਨਵਾਨ ਹੈ ਉਹਨਾਂ ਨੂੰ ਵੀ ਉਹ ਜਾਣਨ ਵਾਲਾ ਗਾਈਏ ਕਿ ਕਹੀ ਦਾ ਗਾਈਦਾ ਹੈ ਵੀ ਇਹ ਗਿਆਨਵਾਨ ਹੈ। ਕਿ ਆਪ ਹੀ ਇਹ ਮਾੜਾ ਮੋਟਾ ਤੋਤਾ ਰੱਟੀ ਜੀ ਬਣ ਕੇ ਕਰਕੇ ਨਾ ਗਿਆਨਵਾਨ ਬਣੇ ਫਿਰਦੇ, ਹਿਰਦੈ ਕਵਟ ਮੁਖ ਗਿਆਨੀ ਚੁੰਚ ਗਿਆਨੀ ਵੀ ਹੁੰਦੇ ਨੇ। ਉਹ ਜਿਹੜੇ ਗਿਆਨਵਾਨ ਹੈ ਉਹਨਾਂ ਨੂੰ ਜਾਣਨ ਵਾਲਾ ਸ਼ਹੀਦ ਹੈ ਗਾਈਦ ਹੈ, ਉਹਨੂੰ ਪਤਾ ਵੀ ਆਹ ਗਿਆਨਵਾਨ ਹੈ, ਕਹਾਉਂਦੇ ਹੈ ਅਗਿਆਨੀ ਹੈ ਇਹ। ਕਿਉਂ ਗਿਆਨਵਾਨਾਂ ਨੂੰ ਵੀ ਉਹ ਜਾਣਨ ਵਾਲਾ ਗਾਈਦਾ ਕਹੀਦਾ ਹੈ, ਉਸਨੂੰ ਪਤਾ ਹੈ ਵੀ ਇਹਨਾਂ ਦਾ ਅਗਿਆਨ ਦਾ ਪਰਦਾ ਦੂਰ ਹੋਇਆ ਹੈ, ਇਹਨਾਂ ਦੇ ਅੰਦਰ ਮੇਰਾ ਬ੍ਰਹਮ ਗਿਆਨ ਆਇਆ ਹੋਇਆ ਹੈ।
ਗਿਆਨਵਾਨਾਂ ਨੂੰ ਵੀ ਉਹ ਜਾਣਨ ਵਾਲਾ ਕਹੀਦਾ ਗਾਈਦਾ ਹੈ ਪਰਮੇਸ਼ਰ ਦੁੱਖ ਕੇ ਦਲਿੰਦਾ ਦੀਨ ਦਾਨਸ ਦਿਹੰਦਾ ਇਹ ਦੁੱਖਾਂ ਦੇ ਦਰਨ ਵਾਲਾ ਵੀ ਹੈ ਔਰ ਜਿਹੜੇ ਉਗਣ ਗੁਨਾਹ ਹੈ ਉਹਨਾਂ ਨੂੰ ਦਲ ਦੇਣ ਵਾਲਾ ਪਰਮੇਸ਼ਰ ਹੈ ਦੀਨ ਦਾਨਸ ਦਿਹੰਦਾ ਦੀਨ ਧਰਮ ਨੂੰ ਵੀ ਇਹ ਦਿਹੰਦਾ ਕਿ ਬਖਸ਼ਣ ਵਾਲਾ ਹੈ ਜਿਸ ਧਰਮ ਦੇ ਨਾਲ ਮਨੁੱਖ ਦੀ ਚੜ੍ਹਦੀ ਕਲਾ ਹੁੰਦੀ ਹੈ ਕਿਉਂਕਿ ਜਦੋਂ ਧਰਮ ਦੇ ਵਿੱਚ ਪੱਕਾ ਨਿਕਲ ਜਾਂਦਾ ਹੈ ਵੱਖ ਬਖਸ਼ਿਆ ਹੁੰਦਾ ਹੈ ਸ਼ਹੀਦ ਜਾਣ ਕੇ ਲੋਕ ਉਹਨੂੰ ਪੂਜਦੇ ਹੈ ਉਹ ਜਿਹੜਾ ਅਕਾਲੀ ਧਰਮ ਹੈ ਉਹਨੂੰ ਵੀ ਉਹ ਦਿਹਿੰਦਾ ਦੇਣ ਵਾਲਾ ਹੈ ਤੇ ਜਿਹੜੀ ਦਾਨਿਸ਼ਮੰਦੀ ਹੈ ਅਕਲ ਹੈ ਚੰਗੀ ਅਕਲ ਹੈ ਚੰਗੀ ਸੂਝ ਬੂਝ ਹੈ ਚੰਗੀ ਉੱਤਮ ਬਤ ਹੈ ਉੱਤਮ ਬਤ ਮੇਰੇ ਰਿਹਾ ਤੇ ਆਓ ਇੱਕ ਤਾਂ ਨਾ ਬੇਅਕਲ ਬਣਾ ਭੈੜੀ ਮਤ ਜਿਹਦੇ ਨਾਲ ਭੈੜੀਆਂ ਸੋਚਾਂ ਭੈੜੇ ਨਿਰਣੇ ਇੱਕ ਹੈ ਚੰਗੀ ਉੱਤਮ ਮਤ ਵੀ ਉਹਨੂੰ ਉਹ ਦੇਣ ਵਾਲਾ ਹੈ ਉਹਦੀ ਮੰਗ ਕਰਨੀ ਪੈਂਦੀ ਹੈ ਉੱਤਮ ਮਤ ਮੇਰੇ ਰਿਹਾ ਤੋਂ ਆਓ ਧਿਆਵੋ ਗਾਵੋ ਗੁਣ ਗੋਬਿੰਦਾ ਆਸ ਪ੍ਰੀਤਮ ਹੋਏ ਲਾਗੈ ਨਾਉ ਇਹ ਚੰਗੀ ਅਕਲ ਮਤ ਚੰਗੀ ਦਾਨਿਸ਼ਮੰਦੀ ਤੂੰ ਮੇਰੇ ਹਿਰਦੇ ਵਿੱਚ ਆ ਜੇ ਬੁਲਾਓ ਕਹੇ ਅਕਲ ਮਤ ਵੀ ਜੇ ਆ ਜਾਂਗੇ ਫਿਰ ਤੂੰ ਕੀ ਕਰੂੰਗਾ ਹੈਗੀ ਹੈ ਤੇਰੇ ਕੋਲ ਅਕਲ ਉਹ ਕਹਿੰਦਾ ਜਦੋਂ ਤੂੰ ਆ ਜਾਏਗੀ ਧਿਆਵੋ ਗਾਵੋ ਗੁਣ ਗੋਬਿੰਦਾ ਗੋਬਿੰਦ ਦੇ ਗੁਣ ਗਾਓ ਗੋਬਿੰਦ ਨੂੰ ਧਿਆਉਂਗਾ ਤੇ ਅਸ ਪ੍ਰੀਤਮ ਹੋਏ ਲਾਗੈ ਨਾਮ ਪ੍ਰੀਤਮ ਦਾ ਨਾਮ ਮੈਨੂੰ ਬੜਾ ਪਿਆਰਾ ਲੱਗੂਗਾ ਇਸ ਕਰਕੇ ਕਹਿੰਦੇ ਹਨ ਦੀਨ ਦਾਨਸ ਦਿਹੰਦਾ ਧਰਮ ਦਾ ਵੀ ਅਕਾਲੀ ਧਰਮ ਦਾ ਵੀ ਉਹ ਬਖਸ਼ਿਸ਼ ਕਰਨ ਵਾਲਾ ਹੈ ਦਾਨਸਮੰਦੀ ਚੰਗੀ ਅਕਲ ਮਤ ਆਤਮ ਸ਼ੈਣੀ ਵੱਧ ਵੀ ਉਹ ਬਖਸ਼ਣ ਵਾਲਾ ਹੈ ਦੁੱਖ ਦਰੁਜਨ ਦਿਲੰਦਾ ਧਿਆਏ ਦੂਜੋ ਕੌਣ ਧਿਆਈ ਹੈ ਇਹ ਦੁੱਖ ਵੀ ਜਿਹੜੇ ਹਨ ਤੇ ਦਰਜਨ ਜਿਹੜੇ ਖੋਟੇ ਪੁਰਸ਼ ਹਨ ਉਹਨਾਂ ਨੂੰ ਦਲਨ ਦੇਣ ਵਾਲਾ ਹੈ ਐਸਾ ਪਰਮੇਸ਼ਰ ਜਿਹੜਾ ਉਹਨੂੰ ਧਿਆਉਣਾ ਚਾਹੀਦਾ ਉਹਨੂੰ ਛੱਡ ਕੇ ਦੱਸੋ ਦੂਜਾ ਕੌਣ ਧਿਆਈਏ ਹੋਰ ਦੂਜੇ ਨੂੰ ਕਿਹੜੇ ਨੂੰ ਧਿਆਉਣਾ ਹੈ ਹੋਰ ਕਿਹੜਾ ਧਿਆਉਣ ਯੋਗ ਹੈ ਉਹੀ ਧਿਆਉਣ ਯੋਗ ਹੈ ਕਬਿਤ ਤੋਂ ਪ੍ਰਸਾਦ ਸਾਲਿਸ ਸਿਹਿੰਦਾ ਸਿੱਧ ਤਾਈ ਕੋ ਸਿਧੰਦਾ ਹਰ ਇੱਕ ਵਿਦ ਦੇ ਨਾਲ ਤੈ ਪ੍ਰਸਾਦ ਵੀ ਇਹ ਤੇਰੀ ਕਿਰਪਾ ਨਾਲ ਹੀ ਅਸੀਂ ਵਿਚਾਰਦੇ ਹਾਂ ਇਹ ਮਹਾਰਾਜ ਦਾ ਤਕੀਆ ਕਲਾਮ ਹੈ ਵਾਰ ਵਾਰ ਉਹਨੂੰ ਕਹਿੰਦੇ ਨੇ ਤੇਰੀ ਕਿਰਪਾ ਨਾਲ ਮਹਾਰਾ ਕਵਿਤ ਛੰਦ ਵਿੱਚ ਕਹਿੰਦੇ ਹਾਂ ਸਾਲਸ ਸਿਹਿੰਦਾ ਸਾਲਸ ਨੂੰ ਵਿਚੋਲੇ ਪੁਣਦਾ ਹੈ ਕੋਈ ਵਿਚੋਲਾ ਆਪਣਾ ਵੀ ਸਿੰਦਾ ਤੂੰ ਹੀ ਕਰਨ ਵਾਲਾ ਹੈ ਗੁਰੂ ਸਰੂਪ ਦੇ ਵਿੱਚ ਵਿਚੋਲਾ ਆਪਣਾ ਕਰਦਾ ਹੈ ਜਿਹੜਾ ਉਹ ਪਰਮੇਸ਼ਰ ਦੀ ਆਪਣੀ ਪ੍ਰਾਪਤੀ ਕਰਾਉਂਦਾ ਗੁਰੂ ਸਰੂਪ ਦੇ ਵਿੱਚ ਵਿਚੋਲਾ ਬਣ ਕੇ ਕਰਾਉਂਦਾ ਹੈ ਸਾਲਸ ਸਿੰਦਾ ਜਿਹੜੀ ਕੋਈ ਸਾਲਸਤਾਈ ਹੈ ਵਿਚੋਲਕਤਾਈ ਹੈ ਉਹਨੂੰ ਤੂੰ ਕਰਨ ਵਾਲਾ ਗੁਰੂ ਸਰੂਪ ਵਿੱਚ ਸਿੱਧਤਾਈ ਕੋ ਸਿਧਿੰਦਾ ਜਿਹੜੀਆਂ ਸਿੱਧੀਆਂ ਉਹਨੂੰ ਵੀ ਤੂੰ ਸਿਧਿੰਦਾ ਕੀ ਇਹ ਦੇਣ ਵਾਲਾ ਹੈ ਬਖਸ਼ਣ ਵਾਲਾ ਹੈ ਅੰਗ ਅੰਗ ਮੈਂ ਅਵਿੰਦਾ ਏਕ ਏਕੋ ਨਾਥ ਜਾਨੀ ਹੈ ਅੰਗਾਂ ਅੰਗਾਂ ਵਿੱਚ ਅਵਿੰਦਾ ਕੀ ਉਹ ਆਇਆ ਹੋਇਆ ਇਹਦੀ ਵੀ ਇਸ ਅੰਗ ਵਿੱਚ ਤਾਂ ਪਰਮੇਸ਼ਰ ਹੈਗਾ ਇਹਦੇ ਇਸ ਅੰਗ ਵਿੱਚ ਨਹੀਂ ਹੈ ਉਹ ਜਿਹਨੇ 16,000 ਤੋਂ ਉੱਪਰੋਂ ਸਰੀਰ ਦੀਆਂ 72 ਨਾੜੀਆਂ ਬੜੀਆਂ ਬੜੀਆਂ ਹਿੱਸਾ 16,000 ਤੋਂ ਉੱਪਰ ਹੈ 72 ਉਹ ਸਾਰੀਆਂ ਜਿੰਨੀਆਂ ਨਾੜੀਆਂ ਅੰਗ ਅੰਗ ਉਹਨਾਂ ਵਿੱਚ ਆਇਆ ਹੋਇਆ ਹੈ ਇੱਕੋ ਇੱਕ ਹੀ ਉਹ ਮਾਲਕ ਜਾਣਿਆ ਜਾਂਦਾ ਹੈ ਬਾਕੀ ਤਾਂ ਭਾਵੇਂ ਇੱਥੇ ਨੌ ਨਾਥ ਬਣੇ ਫਿਰਦੇ
ਸਾਰਿਆਂ ਦਾ ਇੱਕੋ ਇੱਕ ਜਿਹੜਾ ਨਾਚ ਪਰਮੇਸ਼ਰੀ ਜਾਣਿਆ ਜਾਂਦਾ ਹੈ। ਕਾਲਖ ਘਟਿੰਦਾ ਖੁਰਾਸਾਨ ਕੋ ਖੁਨਿੰਦਾ, ਐਸਾ ਮਹਾਨ ਪਾਪਾ ਰੂਪੀ ਜਿਹੜੀ ਕਾਲਖ ਹੈ ਉਹਨੂੰ ਕੱਟ ਦੇਣ ਵਾਲਾ ਹੈ। ਖੁਰਾਸਾਨ ਕੋ ਖੁਨਿੰਦਾ, ਜਿਹੜਾ ਖੁਰਾਸਾਨ ਦੇਸ਼ ਹੈ ਉਹਨੂੰ ਕਹਿੰਦੇ ਖੁਨਿੰਦਾ ਨੀ, ਉਹਦੇ ਤੇ ਖੁਸ਼ ਹੋਇਆ ਪਿਆ ਕਿਉਂਕਿ ਉਹ ਬਾਬਰ ਉਧਰੋਂ ਆਇਆ ਸੀ ਨਾ ਚੱਲ ਕੇ ਖੁਰਾਸਾਨ ਵੱਲੋਂ, ਤੇ ਉਹਦੇ ਤੇ ਗੁਰੂ ਨਾਨਕ ਰੂਪ ਦੇ ਵਿੱਚ ਪਰਮੇਸ਼ਰ ਖੁਸ਼ ਹੋ ਗਿਆ ਸੀ। ਉਹ ਕਹਿੰਦਾ ਮਹਾਰਾਜ ਸਾਡੀ ਕੀੜੀ ਵਿੱਚ ਕੋਈ ਰਾਜ ਭਾਗ ਨਹੀਂ ਆਇਆ। ਭਾਗ ਬੋਸ਼ੋ ਮਹਾਰਾਜ ਕਹਿੰਦੇ ਉਸ ਦਰ ਕੋਈ ਰਾਜ ਭਾਗ ਹੋਏਗਾ, ਇਸ ਤਰ੍ਹਾਂ ਜਿੰਨਾ ਚਿਰ ਤੁਸੀਂ ਕੁਨਿਆਉ ਨਹੀਂ ਕਰੋ ਸਾਡੇ ਘਰ ਨਾਲ ਵੈਰ ਭਾਵ ਨਹੀਂ ਉਹਨਾਂ ਚਿਰ ਰਹੋ। ਜਦੋਂ ਸਾਡੇ ਨਾਲ ਵੈਰ ਕਰਨ ਲੱਗ ਗਏ ਪਰਜਾ ਨੂੰ ਦੁੱਖ ਨੇ ਕੁਨਿਆਉਣ ਬੇਹਿਸਾਬ ਕਰਨ ਲੱਗ ਗਏ, ਉਦੋਂ ਰਾਜ ਭਾਗ ਚਲਾ ਜਾਓ। ਇਸ ਕਰਕੇ ਉਹ ਕਹਿੰਦੇ ਖੁਰਾਸਾਨ ਕੋ ਕਿਨਿੰਦਾ, ਜਿਹੜੇ ਖੁਰਾਸਾਨੀ ਲੋਕ ਹੈ ਉਹਨਾਂ ਉੱਪਰ ਤੂੰ ਖੁਸ਼ ਹੋਇਆ ਹੋਇਆ ਹੈ, ਉਹਨਾਂ ਨੂੰ ਰਾਜ ਭਾਗ ਦੇਈ ਜਾਂਦਾ ਹੈ। ਗੁਰੂ ਨਾਨਕ ਰੂਪ ਦੇ ਵਿੱਚ ਗਰਭ ਗਾਵਲ ਗੋਬਿੰਦਾ, ਜਿਹੜੇ ਹੰਕਾਰ ਵਿੱਚ ਗਾਫਲ ਹੋ ਜਾਂਦੇ, ਹੰਕਾਰ ਕਰਕੇ ਗਾਫਲ ਕੀ ਬੇਖਬਰੇ ਹੋ ਜਾਂਦੇ ਵੀ ਰੱਬ ਦੀ ਸੁਰਤੀ ਨਹੀਂ ਹੁੰਦੀ ਵੀ ਰੱਬ ਕੀ ਹੈ। ਜਿਹੜੇ ਬੇਖਬਰੇ ਹੰਕਾਰੀ ਹੈ ਉਹਨਾਂ ਨੂੰ ਤੂੰ ਗਾਲਣ ਵਾਲਾ ਵੀ ਹੈ। ਗੋਲ ਗੰਛਕ ਗੰਜਕ ਬਖਾਨੀ ਹੈ, ਗੋਲ ਨਾ ਜੱਥੇ ਦਾ ਹੈ, ਜਿੰਨੇ ਕਹਿੰਦੇ ਹੰਕਾਰੀਆਂ ਦੇ ਜੱਥੇ ਹੈ ਉਹਨਾਂ ਨੂੰ ਤੂੰ ਗੰਜੇ ਕੀ ਹੈ, ਨਾਸ ਕਰਨ ਵਾਲਾ ਵੀ ਬਖਾਨੀ ਹੈ, ਕੀ ਆਖੀਦਾ ਹੈ ਕਹੀਦਾ ਹੈ। ਗਾਲਬ ਗਿਰੰਦਾ ਜੀਤ ਤੇਜ ਕੇ ਦੇਹੰਦਾ, ਜਿਹੜੇ ਗਾਲਬ ਬੜੇ ਬੜੇ ਪ੍ਰਬਲ ਲੋਕ ਹੈ, ਬਲਵਾੜੇ ਲੋਕ ਹੈ, ਉਹਨਾਂ ਨੂੰ ਤੂੰ ਗਿਰੰਦਾ ਨੂੰ ਨਿਗਲਣ ਵਾਲਾ ਸੂਰ ਤੇ ਨਿਗਲ ਜਾਣਾ, ਅੰਦਰ ਹੀ ਨਿਗਲ ਜਾਣਾ, ਜਿਵੇਂ ਮਰਦਾਨੇ ਨੂੰ ਦੈਂਤ ਅੰਦਰ ਹੀ ਨਿਗਾ ਗਿਆ ਸੀ ਸਾਬਤੇ ਨੂੰ। ਇਸ ਤਰ੍ਹਾਂ ਜਿਹੜੇ ਕੋਈ ਬੜੇ ਪ੍ਰਬਲ ਲੋਕ ਹੈ ਨਾ ਉਹਨਾਂ ਨੂੰ ਨਿਕਲ ਜਾਣਾ, ਪਤਾ ਹੀ ਨਹੀਂ ਲੱਗਦਾ ਵੀ ਹੈਗਾ ਸੀ ਇੱਥੇ ਪ੍ਰਬਲ ਜਾਂ ਗਰਿੰਦਾ ਨਾ ਡੇਗਣ ਵਾਲਾ। ਬੜੇ ਬਲ ਵਾਲਿਆਂ ਨੂੰ ਪ੍ਰਬਲ ਲੋਕਾਂ ਨੂੰ ਤੂੰ ਡੇਗ ਦੇਣ ਵਾਲਾ ਹੈ। ਆਪਣੇ ਤੁਹਾਡੇ ਸਾਹਮਣੇ ਬੂਟੀਆਂ ਪਈਆਂ ਹੀ ਹੈ, ਬੜੇ ਬੜੇ ਡਿੱਗ ਪਏ, ਭਾਲਾ ਮਰ ਗਏ, ਜਿਹੜੇ ਕਹਿੰਦੇ ਸਾਨੂੰ ਨੀ ਘਬਰਾਉਣ ਵਾਲਾ। ਇਸ ਤਰ੍ਹਾਂ ਬੜੇ ਬੜੇ ਬਲ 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 ਵਾਲਿਆਂ ਨੂੰ ਤੂੰ ਡੇਗ ਦੇਣ ਵਾਲਾ ਸਿੱਟ ਦੇਣ ਵਾਲਾ ਹੈ। ਜੀਤ ਤੇਜ ਕੇ ਦੇਹੰਦਾ, ਜੀਤ ਕੇ ਦੇਹੰਦਾ, ਤੇਜ ਕੇ ਦੇਹੰਦਾ, ਜਿਹੜੀ ਫਤਿਹ ਚਿੱਤ ਤੂੰ ਦੇਣ ਵਾਲਾ ਹੈ, ਤੇ ਜਿਹੜਾ ਤੇਜ ਪ੍ਰਤਾਪ ਹੈ ਇਹ ਵੀ ਦੇਹੰਦਾ, ਤੇਜ ਪ੍ਰਕਾਸ਼ ਦਾ ਵੀ ਤੂੰ ਬਖਸ਼ਣ ਵਾਲਾ ਹੈ, ਤੇਜ ਪ੍ਰਤਾਪ ਦਾ ਵੀ ਦੇਣ ਵਾਲਾ ਹੈ। ਚਿੱਤਰ ਚਾਪ ਕੇ ਚਿਲੰਦਾ, ਛੋੜ ਔਰ ਕੌਣ ਆਨੀ ਹੈ, ਚਿੱਤਰ ਨਾ ਸੋਹਣਾ ਜਿਹੜਾ ਤਨਕ ਹੈ ਉਹਨੂੰ ਚਲਾਉਣ ਵਾਲਾ ਵੀ ਹੈ ਤੂੰ। ਇਹੋ ਜਿਹਾ ਜਿਹੜਾ ਪਰਮੇਸ਼ਰ ਹੈ ਸੋਹਣੇ ਤਨਕ ਚਲਾਉਣ ਵਾਲਾ, ਦੁਸ਼ਟਾਂ ਦੁਖੀਆਂ ਨੂੰ ਨਾਸ ਕਰਨ ਲਈ ਉਹਨੂੰ ਛੱਡ ਕੇ ਦੱਸੋ ਹੋਰ ਕਿਹਨੂੰ ਚਿੱਤ ਵਿੱਚ ਲਿਆਉਣਾ ਹੈ। ਉਹਨਾਂ ਹਿਰਦੇ ਵਿੱਚ ਲਿਆਉਣਾ ਚਾਹੀਏ, ਉਹਨੂੰ ਯਾਦ ਕਰਨਾ ਚਾਹੀਏ। ਸਤਤਾ ਦੇਹੰਦਾ, ਸਤ ਤਾਈ ਕੋ ਸੁਖਿੰਦਾ, ਫਿਰ ਸੱਚ ਸਤਤਾ ਦੇਹੰਦਾ, ਜਿਹੜਾ ਸੱਚ ਹੈ ਉਹ ਦੇਣ ਵਾਲਾ ਹੈ। ਜਦੋਂ ਸੱਚ ਬਖਸ਼ ਦਿੰਦਾ ਫਿਰ ਮਨੁੱਖ ਜਵਾਨ ਤੋਂ ਸੱਚ ਹੀ ਬੋਲਦਾ। ਇੱਥੇ ਕਹਿੰਦੇ ਉਹ ਸੱਚ ਦੇਣ ਵਾਲਾ ਹੈ, ਉਹ ਆਪਣਾ ਸੱਚ ਸਰੂਪ ਆ, ਸੱਚ ਗਾਲ ਸੱਚ ਹੈ ਪੀ ਸੱਚ ਨਾਨਕ ਉਹ ਸੀਸ, ਇਹੋ ਜਿਹਾ ਸੱਚ ਸਰੂਪ ਦੀ ਪ੍ਰਾਪਤੀ ਦੇਣ ਵਾਲਾ ਹੈ। ਤੇ ਦਾਰੇ ਕੰਨੇ ਵਿੱਚੋਂ ਹਾੜਾ ਨਿਕਲ ਆਏਗਾ, ਬਣ ਜਾਏਗੀ ਅਸਤਤਾਈ ਕੋ ਸਿਖੰਦਾ, ਜਿਹੜਾ ਸਤਤਾਈ ਹੈ ਇਹ ਦੱਦੇ ਦੇ ਨਾਲ ਦਿੰਦਾ ਦੇ ਨਾਲ ਕੰਨਾ ਲੱਗਿਆ, ਇਹਦੇ ਵਿੱਚੋਂ ਹਾੜਾ ਨਿਕਲਿਆ ਸੰਧੀ ਵਿੱਚੋਂ, ਬਣ ਜਾਏਗਾ ਅਸਤਤਾਈ ਕੋ ਸੁਖਿੰਦਾ।
ਜਿਹੜੀ ਅਸਤਤਾਈ ਹੈ, ਝੂਠਾਈ, ਜਿਹੜੇ ਝੂਠ ਬੋਲਣ ਵਾਲੇ, ਉਹਨਾਂ ਨੂੰ ਸਿਖੰਦਾ ਤੂੰ ਸੁਕਾ ਦੇਣ ਵਾਲਾ ਹੈ। ਕਰਮ ਕਾਮ ਕੋ ਕੁਨਿੰਦਾ ਛੋੜ ਦੂਜਾ ਕੌਣ ਮਾਨੀ ਹੈ। ਹੇ ਕਰਮ ਕਾਮ ਕੋ ਕੁਨਿੰਦਾ, ਕਰਮ ਕੀ ਕਿਰਪਾ ਕਰਕੇ ਜਿਗਿਆਸੂਆਂ ਦੀ ਜਿਹੜੀਆਂ ਕਾਮਨਾ ਹਨ ਉਹਨਾਂ ਨੂੰ ਤੂੰ ਕੁਨਿੰਦਾ ਕੀ ਪੂਰੀਆਂ ਕਰ ਦੇਣ ਵਾਲਾ ਹੈ। ਐਸਾ ਪਰਮੇਸ਼ਰ ਜਿਹੜਾ ਨੂੰ ਛੱਡ ਕੇ ਦੂਜਾ ਕੌਣ ਮਾਨੀ, ਹੋਰ ਦੂਜੇ ਨੂੰ ਕਿਹਨੂੰ ਮੰਨਣਾ ਹੈ। ਮਹਾਰਾਜ ਕਹਿੰਦੇ ਖਾਲਸਾ ਜੀ, ਐਸੇ ਪਰਮੇਸ਼ਰ ਨੂੰ ਮੰਨਣਾ ਪੂਜਣਾ ਚਾਹੀਏ। ਕਬਿਤ ਤੈ ਪ੍ਰਸਾਦ ਜੋਤ ਕੋ ਜਗਿੰਦਾ ਜੰਗ ਜਾਫਰੀ ਦਿਹੰਦਾ। ਹਾਂ, ਤੇਰੀ ਕਿਰਪਾ ਨਾਲ ਮਹਾਰਾਜ ਅਸੀਂ ਸਤਮਕ ਵਿਚ ਵੀ ਵਿਚਾਰਦੇ ਹਾਂ, ਤੂੰ ਕੈਸਾ ਜੋਤ ਕੋ ਜਗਿੰਦਾ। ਜਿਹੜੀਆਂ ਖੱਟ ਜੋਤਾਂ ਹਨ, ਚੰਦਰਮਾ, ਸੂਰਜ, ਚੰਦਰ, ਤਾਰੇ ਆਦਿਕ, ਇਹ ਸਾਰੀਆਂ ਜਿਹੜੀਆਂ ਜੋਤਾਂ, ਇਹਨਾਂ ਨੂੰ ਤੂੰ ਹੀ ਜਗਾਉਣ ਵਾਲਾ, ਤੂੰ ਹੀ ਪ੍ਰਕਾਸ਼ਨ ਵਾਲਾ ਹੈ। ਬਾਕੀ ਜਿਹੜੀਆਂ ਜੋਤਾਂ ਅੰਦਰ ਆ ਸਰੀਰਾਂ ਦੇ ਪਰਤਕ ਜੋਤਾਂ ਪ੍ਰਕਾਸ਼ ਰਹੀਆਂ, ਜਗ ਰਹੀਆਂ, ਇਹਨਾਂ ਨੂੰ ਵੀ ਉਹ ਪ੍ਰਕਾਸ਼ਨ ਵਾਲਾ, ਇਹਨਾਂ ਨੂੰ ਜਗਾਉਣ ਵਾਲਾ ਵੀ ਪਰਮੇਸ਼ਰ ਹੈ। ਉਹ ਸਾਰੀਆਂ ਜੋਤਾਂ ਨੂੰ ਜਗਾਉਣ ਵਾਲਾ ਹੈ। ਜੰਗ ਜਾਫਰੀ ਦਿੰਦਾ, ਜੰਗ ਜਦੋਂ ਵਿੱਚ ਜਿਹੜੀ ਕੋਈ ਜਾਫਰੀ ਫਤਿਹ ਜਿੱਤ ਹੈ ਉਹਨੂੰ ਵੀ ਤੂੰ ਹੀ ਦੇਣ ਵਾਲਾ ਹੈ। ਮ੍ਰਿਤ ਮਾਰੀ ਕੇ ਮਲਿੰਦਾ ਪੈ ਕੁਨਿੰਦਾ ਕੈ ਬਖਾਨੀ ਹੈ। ਗਲਤ ਪੜ ਗਿਆ, ਜੋਤ ਕੋ ਆਦਾ ਹੋ ਗਿਆ, ਅੱਗੇ ਪੜ ਜੰਗ ਜਾਫਰੀ ਦਿਹੰਦਾ। ਹਾਂਜੀ, ਅੱਗੀ ਪੰਗਤੀ ਮਿੱਤਰ ਮਾਰੀ, ਪਹਿਲਾਂ ਮ੍ਰਿਤ ਕਹਿ ਗਿਆ ਸੀ, ਮਿੱਤਰ ਹੈ, ਮਿੱਤਰ ਮਾਰੀ ਕੋ ਮਿਲਿੰਦਾ। ਜਿਹੜੇ ਕੋਈ ਮਿੱਤਰਾਂ ਨੂੰ ਮਾਰਨ ਵਾਲੇ, ਮਿੱਤਰ ਧਰੋ ਹੀ ਹੈ, ਪਹਿਲਾਂ ਮਿੱਤਰ ਬਰਾ ਕਰਨਾ, ਮਿੱਤਰ ਬਣ ਜਾਣਾ, ਫਿਰ ਧਰੋ ਕਰਨਾ, ਫਿਰ ਉਹਨੂੰ ਮਾਰ ਮੁਕਾਉਣਾ। ਜਿਹੜੇ ਮਿੱਤਰ ਘਾਤੀ ਹਨ ਉਹਨਾਂ ਨੂੰ ਤੂੰ ਮਲ ਦੇਣ ਵਾਲਾ ਪਰਮੇਸ਼ਰ। ਪੈ ਕੁਨਿੰਦਾ ਕੈ ਬਖਾਨੀ ਹੈ, ਫਿਰ ਕੁਨਿੰਦਾ ਕੀ ਕਰਤਾ ਕਰਕੇ ਵੀ ਤੂੰ ਬਖਾਨੀ ਹੈ, ਕੀ ਇਹ ਕਹੀ ਜੈ, ਸਾਰਿਆਂ ਨੂੰ ਕਰਨ ਵਾਲਾ ਵੀ ਬਣਾਉਣ ਵਾਲਾ ਵੀ ਤੂੰ ਕਹੀਦਾ ਹੈ। ਪਾਲਕ ਪੁਨਿੰਦਾ ਪਰਮ ਪਾਰਸੀ ਪ੍ਰਗਿੰਦਾ, ਫਿਰ ਤੂੰ ਪਾਲਕ ਪਾਲਣ ਵਾਲਾ ਵੀ ਹੈ, ਪਰ ਵਿਸ਼ੇਸ਼ ਕਰਕੇ ਉਹ ਪਰਿੰਦਾ ਕੀ ਹੈ, ਪਰਨਾ ਆਸਰਾ ਵੀ ਤੂੰ ਦੇਣ ਵਾਲਾ, ਸਹਾਰਾ ਦੇਣ ਵਾਲਾ ਵੀ ਹੈ, ਪਾਲਕ ਪਾਲਣ ਵਾਲਾ ਵੀ ਹੈ, ਤੇ ਪੁਨਿੰਦਾ ਕੀ ਹੈ, ਆਸਰਾ ਦੇਣ ਵਾਲਾ, ਪਰਨਾ ਬਖਸ਼ਣ ਵਾਲਾ, ਸਹਾਰਾ ਬਖਸ਼ਣ ਵਾਲਾ ਹੈ। ਪਰਮ ਪਾਰਸੀ ਮਹਾਨ, ਕਹਿੰਦੇ ਵੱਡਾ ਪਾਰਦਰਸ਼ੀ ਵੀ ਹੈ ਤੂੰ, ਪਰਿੰਦਾ ਚੰਗੀ ਤਰ੍ਹਾਂ ਤੂੰ ਜਾਣਨ ਵਾਲਾ ਵੀ ਹੈ, ਐਸਾ ਨੀ ਵੀ ਤੈਨੂੰ ਕੁਝ ਪਤਾ ਨੀ, ਸਭ ਦੇ ਸੰਬੰਧ ਵੀ ਚੰਗੀ ਤਰ੍ਹਾਂ ਤੂੰ ਜਾਣਨ ਵਾਲਾ ਹੈ, ਬਹੁਤ ਵੱਡਾ ਪਾਰਦਰਸ਼ੀ ਹੈ, ਆਤਮਦਰਸ਼ੀ ਹੈ, ਇਸ ਤਰ੍ਹਾਂ ਪਾਲਣ ਵਾਲਾ ਵੀ ਹੈ, ਤੂੰ ਸਹਾਰਾ ਦੇਣ ਵਾਲਾ ਵੀ ਹੈ, ਬਹੁਤ ਵੱਡਾ ਪਾਰਦਰਸ਼ੀ ਵੀ ਹੈ, ਚੰਗੀ ਤਰ੍ਹਾਂ ਜਾਣਨ ਵਾਲਾ ਵੀ ਹੈ। ਰੰਗ ਰਾਗ ਕੇ ਸੁਨਿੰਦਾ ਪੈ ਆਨੰਦਾ ਤੇਜ ਮਾਨੀ ਹੈ। ਰੰਗਾਂ ਰਾਗਾਂ ਦੇ ਵੀ ਸੁਣਨ ਵਾਲਾ ਹੈ ਤੂੰ, ਪੈ ਬੋੜੋ ਆਨੰਦਾ ਤੇਜ ਮਾਨੀ ਹੈ, ਬੜਾ ਆਨੰਦ ਵਾਲਾ ਵੀ ਮੰਨੀ ਦੇ, ਤੇਜ ਨਾ ਪ੍ਰਕਾਸ਼ ਦਾ, ਬੜਾ ਪ੍ਰਕਾਸ਼ ਵਾਲਾ ਵੀ ਮੰਨੀ ਦਾ ਤੂੰ। ਜਾਪ ਕੇ ਜਪਿੰਦਾ ਖੈਰ ਖੂਬੀ ਕੇ ਦਿਹੰਦਾ। ਹਾਂ, ਇਸ ਤਰ੍ਹਾਂ ਦੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਜਾਪ ਹੈ ਉਹਨਾਂ ਦੇ ਤਾਈਂ ਜਪਿੰਦਾ ਜਪਣ ਵਾਲਾ ਵੀ ਤੂੰ ਹੀ ਹੈ, ਭਗਤ ਬਣ ਕੇ ਆਪ ਹੀ ਜਾਪ ਜਪਦਾ, ਨਾਮ ਦੇ ਜਾਪ ਜਪਣ ਵਾਲਾ ਵੀ ਹੈ। ਖੈਰ ਖੂਬੀ ਕੋ ਦਿਹੰਦ, ਖੈਰ ਖੂਬੀ ਕੇ ਦਿਹੰਦਾ, ਖੈਰ ਸੁਖ ਤੇ ਖੂਬੀ ਵਡਿਆਈਆਂ ਦੇ ਦਿਹੰਦਾ ਕੀ ਦੇਣ ਵਾਲਾ ਹੈ।
खून माफ के को निंदा है अभिज रूप ठानी है जड़े खून कीते उन्होंने माफ करवाना बड़ा वही है जेड़े किन्ने ने खून कर दिते बंदे मारते उन्होंने खूना दे माफ करवाना वाला भी तू ही है माफ कर देन वाला भी है और सज्जन ठग ने किन्ने खून कीते सी जो अंदर ही खूया दिखाया सी उहदे वी सौ बंदे दा सिर बढ़ के सिटिया सी कहिंदा महाराज मैं है जाया तुसीं तां बख्श सकदे होर नहीं कोई बख्श सकदा है महाराज कहते भी ये चल अगे वास्ते तू सीधा होके चल पिछले तेरे माफ गुरु स्वरूप देव जेडे कोई खून कीते उन्होंने माफ करन करवाण वाला भी है ते अभिज रूप भी तू अभिज रूप देव च भी तू ठानी है कि कैम है कोई एवं ही करे ना अपने जे जैरागी ना दी बेद जिना अंतर कावट कवगार है तिना क्या की जाए इस तरह अभिज रूप दे भी तू कायम है अब खंड जा दे के तू भिजदा नहीं है आर जा दिहंदा रंग राग के बढ़िंदा तेरे परमेश्वर तू हर एक जीव नू बड़ी आरजा भी देन वाला बड़ी उम्र बख्शन वाला भी है परमेश्वर दी दित्ती हुई उम्र है इतने भी जिन्ना चिर असीं मर्जी जिउंदे रहिए उन्हें उम्र दित्ती है जिन्नी दित्ती है उस सार जीवांगे फिर वो मार के फिर उम्र दे दिंदा जिन फिर असीं जीने रहने फिर मर जाने फिर उम्र दे दिंदा है आरजा जड़ी उम्र उन्हू भी देन वाला है रंग राग के बिटिंदा जेड़ा रंग राग है उन्हू भी बधाउण वाला है दुष्ट दोह के दलिंदा छोड़ दूजो कौन मानी है दुष्टा द्रोह द्रोहियां नू दलिंदा दल देन वाला है वो ऐसा परमेश्वर भाई उन्हू मनिए ਉਹਨੂੰ ਛੱਡ ਕੇ ਹੋਰ ਦੂਜੇ ਨੂੰ ਕਿਹੜੇ ਨੂੰ ਮੰਨਣਾ ਹੈ ਪੂਜਣਾ ਹੈ ਕਬਿਤ ਪ੍ਰਸਾਦ ਆਤਮਾ ਪ੍ਰਧਾਨ ਜਾਹ ਸਿੱਧ ਦਾ ਸਰੂਪ ਤਾਹ ਅਖੀਰੀ ਜਿਹੜਾ ਕਵਿਤ ਹੈ ਉਹ ਮਹਾਰਾਜ ਤੁਹਾਡੀ ਕਿਰਪਾ ਨਾਲ ਅਸੀਂ ਕਹਿ ਰਹੇ ਹਾਂ ਆਤਮਾ ਪ੍ਰਧਾਨ ਜਾਹ ਜਿਹਦਾ ਆਪਣਾ ਆਪਾ ਕਹਿੰਦੇ ਪ੍ਰਧਾਨ ਹੈ ਆਪਣਾ ਜਿਹੜਾ ਆਪਾ ਹੈ ਉਹ ਸਚਿਤਾਨੰਦ ਸਰੂਪ ਹੈ ਉਹ ਉਸਦਾ ਆਪਣਾ ਆਪਾ ਸਭ ਵਿੱਚ ਪ੍ਰਧਾਨ ਹੈ ਮੁੱਖ ਹੈ ਸਿੱਧਤਾ ਸਰੂਪਤਾ ਉਹਦਾ ਜਿਹੜਾ ਸਰੂਪ ਹੈ ਸਿੱਧਤਾ ਕੀ ਹੈ ਮੁਕਤੀ ਦੇਣ ਵਾਲਾ ਹੈ ਉਹਦਾ ਸਰੂਪ ਜਿਹੜਾ ਸਿੱਧ ਕੀ ਹੈ ਕਲਿਆਣ ਸਰੂਪ ਮੁਕਤ ਰੂਪ ਹੈ ਬੁੱਧਤਾ ਵਿਭੂਤ ਜਾਹਾ ਸਿੱਧਤਾ ਸੁਭਾਉ ਹੈ ਜਿਹੜੀ ਬੁੱਧੀ ਹੈ ਬਿਰਵਤਾ ਇਹੀ ਉਹਦੀ ਵਿਭੂਤੀ ਹੈ ਜਿਹੜੀ ਬਿਰਵਤਾ ਹੈ ਚੰਗੀ ਅਕਲ ਬੁੱਧ ਹੈ ਇਹੀ ਉਹਦੀ ਵਿਭੂਤੀ ਹੈ ਇਹੀ ਸਭ ਦਾ ਧਨ ਪਦਾਰਥ ਹੈ ਸਿੱਧਤਾ ਸੁਭਾਉ ਹੈ ਸਿੱਧੀਆਂ ਦੇਣ ਵਾਲਾ ਦੇਣਾ ਉਹ ਪਰਮੇਸ਼ਰ ਦਾ ਸੁਭਾਅ ਹੈ ਮੁਕਤੀਆਂ ਦੇਣਾ ਉਹਦਾ ਕਹਿੰਦੇ ਸੁਭਾਅ ਹੀ ਉਹਦੀ ਆਦਤ ਹੀ ਹੈ ਰਾਗ ਭੀਨਾ ਰੰਗ ਤਾਹੇ ਰੂਪ ਭੀਨਾ ਰੇਖ ਜਾਹੇ ਹੁਣ ਜੋ ਉਸਦਾ ਕਹਿੰਦੇ ਕੋਈ ਰਾਗ ਨਹੀਂ ਉਸਦਾ ਕਿਸੇ ਨਾਲ ਕੋਈ ਰਾਗ ਨਹੀਂ ਮੋਹ ਨਹੀਂ ਇਸ ਤਰ੍ਹਾਂ ਰੰਗ ਨਹੀਂ ਪ੍ਰੇਮ ਨਹੀਂ ਹੈ ਨਾ ਮੋਹ ਹੈ ਨਾ ਪ੍ਰੇਮ ਹੈ ਨਾ ਉਹਦਾ ਕੋਈ ਰੂਪ ਹੈ ਨਾ ਉਹਦਾ ਕੋਈ ਰੇਖ ਹੈ ਚੇਨ ਚਿਕਰ ਹੈ ਅੰਗ ਭੀ ਸੁਰੰਗ ਤਾਹ ਰੰਗ ਕੇ ਸੁਭਾਉ ਹੈ ਇਸ ਤਰ੍ਹਾਂ ਅੰਗ ਭੀ ਸੁਰੰਗ ਤਾਹੇ ਅੰਗ ਵੀ ਉਹਦਾ ਜਿਹੜਾ ਅੰਗ ਹੈ ਅੰਗ ਅੰਗ ਹੈ ਉਹ ਵੀ ਸੁਰੰਗ ਤਾਹੇ ਉਹਦਾ ਚੰਗਾ ਰੰਗ ਵਾਲਾ ਉਹਦਾ ਅੰਗ ਅੰਗ ਬੜਾ ਚੰਗੇ ਰੰਗ ਵਾਲਾ ਪ੍ਰੇਮ ਰੰਗ ਵਾਲਾ ਹੈ ਰੰਗ ਕੋਈ ਸੁਭਾਅ ਹੈ ਪ੍ਰੇਮ ਕਰਨ ਵਾਲਾ ਉਹਦਾ ਸੁਭਾਅ ਹੈ
ਚਿੱਤਰ ਸੋ ਬਚਿੱਤਰ ਹੈ ਪਰਮਾਤਮਾ ਪਵਿੱਤਰ ਹੈ ਉਹਦਾ ਚਿੱਤਰ ਜਿਹੜਾ ਸਰੂਪ ਹੈ ਉਹਦਾ ਚਿੱਤਰ ਜਿਹੜਾ ਸਕਲ ਸੂਰਤ ਹੈ ਉਹ ਬਚਿੱਤਰ ਹੈ ਅਲੌਕਿਕ ਹੀ ਹੈ ਅਚਰਜ ਹੀ ਹੈ ਉਹਦਾ ਸਰੂਪ ਅਚਰਜ ਤਾਂ ਅਚਰਜ ਹੈ ਪਰਮਤਾ ਪਵਿੱਤਰ ਹੈ ਮਹਾਨ ਕਹਿੰਦੇ ਪਵਿੱਤਰਤਾ ਹੈ ਸੋ ਮਿੱਤਰ ਹੂੰ ਕੇ ਮਿੱਤਰ ਹੈ ਵਿਭੂਤ ਕੋ ਉਪਾਉ ਹੈ ਮਿੱਤਰਾਂ ਦਾ ਉਹ ਬਹੁਤ ਵੱਡਾ ਮਿੱਤਰ ਹੈ ਇਹ ਜਿਹੜੇ ਦੁਨਿਆਵੀ ਮਿੱਤਰ ਇੱਥੇ ਦੇ ਹੈ ਉਹ ਪਰਲੋਕ ਦਾ ਵੀ ਮਿੱਤਰ ਹੈ ਇਸ ਕਰਕੇ ਮਿੱਤਰਾਂ ਵਿਚੋਂ ਸਭ ਤੋਂ ਵੱਡਾ ਮਿੱਤਰ ਹੈ ਮਹਾਨ ਮਿੱਤਰ ਹੈ ਵਿਭੂਤ ਕੋ ਉਪਾਉ ਹੈ ਜਿਹੜਾ ਵਿਭੂਤੀ ਹੈ ਧਨ ਪਦਾਰਥ ਹੈ ਇਹਦਾ ਉਹ ਉਪਰਾਲਾ ਕਰਨ ਕਰਵਾਉਣ ਵਾਲਾ ਯਤਨ ਕਰਨ ਕਰਵਾਉਣ ਵਾਲਾ ਹੈ ਜਿੰਨੇ ਧਨ ਪਦਾਰਥ ਹੈ ਇਹਨੂੰ ਦਵਾਉਣ ਵਾਸਤੇ ਉਪਰਾਲੇ ਹਿੱਲੇ ਕਰਵਾਉਣ ਵਾਲਾ ਵੀ ਪਰਮੇਸ਼ਰ ਹੈ ਜਦੋਂ ਇਹਨੂੰ ਧਨ ਪਦਾਰਥ ਮਿਲਣਾ ਹੁੰਦਾ ਉਹਦਾ ਕੋਈ ਉਹ ਹੀਲਾ ਬਹਾਨਾ ਜਾਂ ਯਤਨ ਜਾਂ ਕਰ ਕਰਵਾ ਦਿੰਦਾ ਪਰਮੇਸ਼ਰ ਉਹੀ ਮਨੁੱਖ ਨੰਦ ਮਲੰਗ ਹੁੰਦਾ ਉਹੀ ਕਰੋੜਾਂ ਅਰਬਾਂ ਪਤੀ ਬਣ ਕੇ ਬਹਿ ਜਾਂਦਾ ਕਹਿੰਦੇ ਉਹ ਪਰਾਲਾ ਹੀਲਾ ਜਿਹੜਾ ਹੈ ਨਾ ਉਹਨੂੰ ਬਣਾਉਣ ਵਾਲਾ ਉਹ ਪਰਮੇਸ਼ਰ ਆਪ ਹੀ ਹੈ ਦੇਵਨ ਕੇ ਦੇਵ ਹੈ ਕੇ ਸਾਹਨ ਕੋ ਸਾਹ ਹੈ ਦੇਵਤਿਆਂ ਦਾ ਦੇਵਤਾ ਹੈ ਯਾਨੀ ਪ੍ਰਕਾਸ਼ਕਾਂ ਦਾ ਪ੍ਰਕਾਸ਼ਕ ਹੈ ਸ਼ਾਹਾਂ ਦਾ ਉਹ ਵੱਡਾ ਸ਼ਾਹ ਹੈ ਰਾਜਨ ਕੋ ਕੇ ਰਾਜਨ ਕੋ ਰਾਜ ਹੈ ਕੇ ਰਾਵਣ ਕੋ ਰਾਉ ਹੈ ਰਾਜਿਆਂ ਦਾ ਰਾਜਾ ਹੈ ਕੇ ਰਾਵਣ ਕੋ ਰਾਉ ਹੈ ਜਿਹੜੇ ਰਾਵਣ ਕੀ ਉਮਰਾਵ ਹਨ ਉਹਨਾਂ ਦਾ ਰਾਉ ਉਮਰਾਉ ਹੈ ਵੱਡਾ ਉਮਰਾਵ ਹੈ ਉਮਰਾਵਾਂ ਦਾ ਵੱਡਾ ਉਮਰਾਵ ਹੈ ਇਸ ਤਰ੍ਹਾਂ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜਿਹੜਾ ਗਿਆਨ ਸਰੂਪ ਵਾਹਿਗੁਰੂ ਪਰਮੇਸ਼ਰ ਹੈ ਉਹਦਾ ਇਹਦੇ ਵਿੱਚ ਗਿਆਨ ਬਖਸ਼ਿਆ ਵੀ ਉਹ ਪਰਮੇਸ਼ਰ ਹੈ ਸਾਹਿਬ ਭਾਈ ਇੱਥੇ ਅੱਠ ਜਿਹੜੇ ਕਵਿਤ ਛੰਦ ਹੈ ਪੂਰੇ ਹੋ ਗਏ ਨੇ ਉਸ ਤੋਂ ਅੱਗੇ ਹੈ ਤਵੀਰ ਛੰਦ ਜਿਹਦੇ ਵਿੱਚ ਫਾਰਸੀ ਵੀ ਹੈ ਅਤੇ ਪਸਤੋ ਵੀ ਹੈ ਜਿਹੜੀ ਇਸ ਕਵਿਤਾ ਵਿੱਚ ਜਿਹੜੀ ਉਹ ਫਾਰਸੀ ਦੀ ਵੀ ਹੋਵੇ ਅਤੇ ਪਸਤੋ ਬੋਲੀ ਵੀ ਹੋਵੇ ਇਹ ਦੋਵਾਂ ਬੋਲੀਆਂ ਵੀ ਦੇ ਵਿੱਚ ਚਾਲ ਵਾਲੀ ਜਿਹੜੀ ਕਵਿਤਾ ਹੋਵੇ ਉਹਨੂੰ ਤਵੀਰ ਛੰਦ ਕਿਹਾ ਜਾਂਦਾ ਹੈ ਉਹ ਤਵੀਰ ਛੰਦ ਵੀ ਚਾਲ ਵਾਲਾ ਤਵੀਰ ਛੰਦ ਵਾਲਾ ਜਿਹੜਾ ਬਹਿਰ ਚਾਲ ਵਾਲਾ ਹੈ ਯੋ ਮਹਾਰਾਜ ਤੇਰੀ ਕਿਰਪਾ ਨਾਲ ਕਥਨ ਕਰਦੇ ਹਾਂ ਜਿਹੜਾ ਉਹ ਪੱਛਮ ਵਿੱਚ ਜਿਹੜੀ ਇਹ ਫਾਰਸੀ ਅਤੇ ਪਸਤੋ ਬੋਲੀ ਜਾਂਦੀ ਹੈ ਜਿਹੜਾ ਕੋਈ ਈਰਾਨ ਹੈ ਇਹਦੇ ਚੜ੍ਹਦੀ ਤਰਫ ਹੈ ਇੱਕ ਦੇਸ਼ ਅਤੇ ਜਿਹੜਾ ਅਫਗਾਨ ਉਹ ਤੋਂ ਸ਼ਿਵਤੀ ਤਰਫ ਦੇਸ਼ ਪੈ ਜਾਂਦਾ ਹੈ ਉੱਧਰ ਬੋਲੀ ਦੇ ਅਨੁਸਾਰ ਮਹਾਰਾਜ ਨੇ ਇਹ ਬਾਣੀ ਉਚਾਰਨ ਕੀਤੀ ਹੈ ਉਹਦੇ ਵਿੱਚ ਜਿਵੇਂ ਮਹਾਰਾਜ ਨੇ ਬਚਨ ਕੀਤੇ ਉਹ ਕੱਲ੍ਹ ਦੇ ਦੀਵਾਨ ਵਿੱਚ ਪੜਾ ਲਵਾਂਗੇ ਜਿੰਨਾ ਕੁ ਸਮਾਨੀਅਤ ਕੀਤਾ ਗਿਆ ਉਹ ਕਰੀਬਨ ਪੂਰਾ ਹੀ ਹੋ ਗਿਆ ਇੱਥੇ ਹੀ ਆਪਾਂ ਸਮਾਪਤੀ ਕਰਕੇ ਸੁਤਰ ਕਰੀਏ ਇਹ ਗੁਰੂ ਮਹਾਰਾਜ ਦੀ ਅੱਗੇ ਅਰਦਾਸ ਜੁੜੀਏ ਚਿੱਤਰ ਸੋ ਬਚਿੱਤਰ ਹੈ ਪਰਮਤਾ ਪਵਿੱਤਰ ਹੈ ਸੋ ਮਿੱਤਰ ਹੂੰ ਕੇ ਮਿੱਤਰ ਹੈ ਵਿਭੂਤ ਕੋ ਉਪਾਉ ਹੈ ਦੇਵਨ ਕੇ ਦੇਵ ਹੈ ਕੇ ਸਾਹਨ ਕੋ ਸਾਹ ਹੈ ਕੇ ਰਾਜਨ ਕੋ ਰਾਜ ਹੈ ਕੇ ਰਾਵਣ ਕੋ ਰਾਉ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਚਿਤ ਹੇ ਪਾਰ ਬ੍ਰਹਮ ਅਵਨਾਸੀ ਅਗਨਾਸ ਹੇ ਪੂਰਨ ਹੇ ਸਰਵ ਮੈਂ ਦੁਖ
कृपंजन गुण साध हे संगी हे निरंकार हे निर्गुण सब टेक हे गोविंद हे गुण निदान जानके सदा विवेक हे अपरंपर हर हरे हैपी हो बनहार हे संतां का सदा संग निदारण आधार हे ठाकुर हां दास रो मैं निर्गुण गुण नीको नानक दी जय नाम दान रखो हिए परो आए प्रभु शरणांगति कृपा निज दयाल एक एकर हर मन वसत नानक होत निहाल वाहिगुरु नाम जिहाज है रे सुत रे पार जो सरदा कर सेवन दे गुरु पारे उतारन हार जो सरदा कर सेवन दे